ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ ਤੇ ਫਾਰਮਰਾਂ ਨੂੰ। ਆਪਾਂ ਆ ਸਮਰਾਟ ਡੈਰੀ ਫਾਰਮ ਤੇ ਹਰਿਆਣੇ ਦੇ ਵਿੱਚ ਤੇ ਉੱਥੇ ਹੁਣ ਸ਼ੁਰੂ ਕਰੀ ਆ ਕਿਉਂਕਿ ਮੇਲਾ ਮੂਹਰੇ ਆਉਂਦਾ। ਮੇਲੇ ਤੋਂ ਪਹਿਲਾਂ ਆਪਾਂ ਗਾਈਆਂ ਤਿਆਰ ਕਰਨੀਆਂ ਨੇ ਤੇ ਉਹਨਾਂ ਦੀ ਹੁਣ ਟ੍ਰਿਮਿੰਗ ਬੜੀ ਪ੍ਰੋਪਰ ਕਰਤੀ ਕਿਉਂਕਿ ਨਿਊ ਕਾਵਿੰਗ ਸੀ। ਪਹਿਲਾਂ ਗੱਭਣ ਗਾਈਆਂ ਸੀ, ਆਪਾਂ ਗੱਭਣ ਕਰੀਆਂ ਨੇ, ਹੁਣ ਸੂਣ ਤੋਂ ਬਾਅਦ ਆਪਾਂ ਕਰੀਆਂ ਨੇ। ਹੁਣ ਗਾਈਆਂ ਸਾਰੀਆਂ ਸੂਪੀਆਂ, ਸੂਣ ਤੋਂ ਬਾਅਦ ਆਪਾਂ ਟ੍ਰਿਮਿੰਗ ਕਰੀ ਆ। ਤੇ ਪਹਿਲਾਂ 3 ਮਹੀਨੇ ਪਹਿਲਾਂ ਕਰੀਆਂ ਜਿਹੜੀਆਂ ਉਹ ਆਪਣੀਆਂ ਹੈਗੀਆਂ ਦੀ ਸੂਈ ਹੋਈਆਂ ਗਾਈਆਂ ਸੀ। ਹੁਣ ਗੱਭਣ ਗਾਈਆਂ ਆਪਾਂ ਛੱਡਦੀਆਂ ਸੀ। ਆਪਣੇ ਗੱਭਣ ਗਾਈਆਂ ਜਿਹੜੀਆਂ ਨੇ ਆਪਾਂ ਕਰਨਾ ਹੈ ਅੱਜ ਤੇ ਉਹ ਟ੍ਰਿਮਿੰਗ ਆਪਣੀ ਹੁਣ ਪ੍ਰੋਪਰ ਹੋ ਜਾਣੀ। ਠੀਕ ਹੈ ਜੀ। ਬਾਕੀ ਰਾਜ ਨੂੰ ਵਧੇਰਾ ਤੇ ਆਪਣੇ ਗਾਈਆਂ ਦਾ ਟ੍ਰਿਮਿੰਗ ਹੋ ਗਈ। ਠੀਕ ਹੈ। ਤੇ ਆਪਣੇ ਜਿਹੜੇ ਹੁਣ ਗਾਈਆਂ ਦੀ ਸੂਪੀਆਂ ਨਾ ਸਾਰੀਆਂ ਪਹਿਲਾਂ ਪਤਾ ਹਰਦੀ ਗੱਭਣ ਦੀ ਨਾ ਆਪਣੀਆਂ ਤੇ ਗੱਭਣ ਕਰਕੇ ਆਪਾਂ ਛੱਡਦੀਆਂ ਸੀ। ਹਾਂ ਹੁਣ ਜਿਹੜੀ ਸਾਡੀਆਂ ਬਹਿਆਂ ਹੀ ਹੁਣ ਆਪਾਂ ਉਹਦੇ ਕਰ ਲਈਆਂ। ਬਾਕੀ ਨੰਬਰ 2 ਤੇ ਆਪਣੇ ਹੈਗੇ ਮੇਲੇ ਦੀ ਇਹ ਆਪਣਾ ਮੇਲੇ ਕਰਕੇ ਆਪਾਂ ਜਿਹੜੇ ਹੈਗੇ ਟ੍ਰਿਮਿੰਗ ਹੋ ਗਈ। ਹੁਣ ਮੇਲੇ ਮੌਕੇ ਸੌਖਾ ਹੋਊਗਾ। ਹਾਂ ਚਲੋ ਠੀਕ ਹੈ ਜੀ, ਧੰਨਵਾਦ। ਮਾਰੋ ਨਾ ਪੁੱਤ, ਮਾਰੋ ਨਾ। ਜੌਂਡੀਅਰ ਟਰੈਕਟਰ ਜਿੱਤੇ ਨੇ, ਜੌਂਡੀਅਰ ਜੇਤੂ ਹੈ।